पिछले 50-60 वर्यां विच किन्ना बदल गया है मेरा पंजाब, किथे गईयां इस दियां सत्थां जिथे बैठ के पंजाब दे बजुर्ग जीवन विच आ रही तब्दीली बारे फिक्र करिया करते सन। बाल बच्चे बेफिक्री विच इधर उधर नठे भजे फिरते सन। तियां तियाणियां घर विच बैठियां चरखे उपर शोप पा लैंदियां सन, जां फुलकारी कढ़दियां होईयां आउण वाले जीवन बारे हसीन खाब बुणदियां रहिंदियां सन। मर्द लोग खेतां विच अते सुआणियां घरां दे कम धंदियां विच इन्नियां मसरूफ रहिंदियां सन, पता ही नहीं चलदा सी कि कदों दिन ढल गया अते रात पै गई। अगली सवेर फिर उही नठ भज, जीवन दी गहमा गहमी, खुशियां अते झोरे, सुपने अते सदरां, हासे अते रों। हाए ओहो जीवन किन्ना चंगा अते खुशगवार हुंदा सी। हर कोई दूजे दा भला सोचदा, किसे सवाली जां साधू नूं बूहे तो निराश नहीं सी मुड़न दिता जांदा। पंजाब ते केंद्र विच वसिया फरीदकोट शहर 12वीं-13वीं सदी दे महान सूफी दरवेश शेख बाबा फरीद गंज शक्कर दियां दुआवां नाल माला माल है। सत अठ सदियां इस शहर उपर पट्टी खानदान दे राजपूत राजियां दा राज रहा है। 17वीं सदी विच ए राजे सिख धर्म दे प्रभाव अधीन आ गए सन। चौधरी कपूर सिंह ने गुरु गोबिंद सिंह पासों खंडे बाटे दा अमृतपान कर लिया सी। गुरु साहब वल्लों मिलियां कुछ निशानियां अजे भी रियासत दे तोशे खाने विच पईयां हन। इस शहर विच टिल्ला बाबा फरीद, गुरुद्वारा गोदड़ी साहब, रियासती किला, शाही महल, शाही समाधां, घंटाघर, दरबारगंज, रेस्ट हाउस, नहरू गेट अते शाही अस्तबल वर्गियां पुरानियां विरासतां पंजाब दे शानदार विरसे नूं संभाली बैठियां हन। इन्हां दे रूबरू होना इतिहास दे रूबरू होना है। सानू इतिहास दे इन्हां स्मारकां नूं देश विदेश दे दर्शकां लई संभाल के रखना होवेगा। जैविक विभिन्नता दे पक्षों फरीदकोट की धरती बहुत अमीर अते वनसुबन्नी है। पंछियों की भलाई लई काम कर रही बीड सोसाइटी ने इत्थे निवास करन वाले लगभग 160 पंछियों की निशानदेही कीती है। गुगियाणा अते सिखां वाले दियां बीड़ां, रत्ती रोड़ी अते नवें किले दियां जलगाहां, नहर किनारियां, पुरानियां विरासती अते रियासती इमारतां अते कई होर टिकाणियां उपर मोर, घरेलू चिड़ियां, तित्तर, बटेर, कां, टीमे, उल्लू, तोते, पीलक, चुगल, लैकां अते मैना वर्गे पंछी मिलते हैं। जलगाहां विच टींग, नड़ियां, कूंजां, जल कां, मग, बतकां, मुरगाबियां, जलपिदियां अते हंसा ममोलियां दियां डारां इत्थों दी लैंडस्केप विच खूबसूरत वाधा करदियां हन। बीड सोसाइटी ने लगभग 60 जख्मी परिंदियां दा इलाज करके अपने वातावरण हितैषी होण दा निग्गर सबूत पेश कीता है। इस सोसाइटी तो प्रेरित हो के होर भी कई सुहिरद लोग जैविक विभिन्नता दी संभाल लई निग्गर उपराले कर रहे हन। जंतु जगत दी विभिन्नता ਦੇ ਨਾਲ ਨਾਲ
ਫਰੀਦਕੋਟ ਬਨਸਪਤੀ ਜਗਤ ਦੀ ਵਿਭਿੰਨਤਾ ਵੀ ਆਪਣੇ ਆਪ ਵਿੱਚ ਸਮਾਈ ਬੈਠਾ ਹੈ। ਚਾਹੇ ਸ਼ੰਖ ਪੁਸ਼ਪੀ ਹਰਮਲ ਸਹਿਦੇਵੀ ਸਰਪੁੰਖਾ ਵਰਗੀਆਂ ਦਵਾਈਆਂ ਹੋਣ ਜਾਂ ਸਰਕਾਰ ਦੁਆਰਾ ਖਤਮ ਹੋਣ ਦੀ ਕਗਾਰ 'ਤੇ ਐਲਾਨਿਆ ਰੁੱਖ ਰਹੂੜਾ ਹੋਵੇ, ਇੱਥੇ ਮੌਜੂਦ ਹੋਣ ਦੇ ਬੇਹੱਦ ਖੂਬਸੂਰਤ ਅਤੇ ਉਮਰਦਰਾਜ ਰੁੱਖ ਬਜ਼ੁਰਗਾਂ ਵਾਂਗ ਅਜੋਕੀ ਪੀੜ੍ਹੀ ਨੂੰ ਗਲਵੱਕੜੀ ਪਾਉਂਦੇ ਲੱਗਦੇ ਹਨ। ਇਸ ਬੇਸ਼ਕੀਮਤੀ ਜੈਵ ਵਿਭਿੰਨਤਾ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਅਤੇ ਇਸ ਨੂੰ ਬਚਾਉਣ ਦਾ ਹੋਕਾ ਸਰਕਾਰੀ ਪ੍ਰਾਇਮਰੀ ਸਕੂਲ ਮਚਾਕੀ ਮੱਲ ਸਿੰਘ ਪਿਛਲੇ ਲਗਭਗ 8 ਸਾਲ ਤੋਂ ਦੇ ਰਿਹਾ ਹੈ। ਜੈਵ ਵਿਭਿੰਨਤਾ ਬੋਰਡ ਚੰਡੀਗੜ੍ਹ ਨੇ ਹਰ ਕਦਮ 'ਤੇ ਇਸ ਨੇਕ ਕਾਰਜ ਵਿੱਚ ਸਾਥ ਦਿੱਤਾ ਹੈ। ਇਹਨਾਂ ਗਤੀਵਿਧੀਆਂ ਨੂੰ ਅਵੇਅਰਨੈਸ ਅਤੇ ਐਕਸ਼ਨ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ। ਪਿਛਲੇ ਭਾਗ ਤਹਿਤ ਸੈਮੀਨਾਰ, ਸਰੋਤ ਸਮੱਗਰੀ, ਮੁਕਾਬਲੇ, ਰੈਲੀਆਂ, ਨੁੱਕੜ ਨਾਟਕ ਅਤੇ ਦੂਜੇ ਭਾਗ ਅਧੀਨ ਵਿਰਾਸਤੀ ਰੁੱਖ ਜ਼ੋਨ, ਬਾਇਓਡਾਇਵਰਸਿਟੀ ਗੈਲਰੀ ਦੀ ਸਥਾਪਨਾ, ਪੌਦਿਆਂ ਦਾ ਵੰਡਣਾ ਆਦਿ ਸ਼ਾਮਿਲ ਹਨ। ਇਹਨਾਂ ਗਤੀਵਿਧੀਆਂ ਵਿੱਚ ਸਮਾਜ ਦੇ ਹਰ ਵਰਗ, ਕਿਸਾਨਾਂ, ਪੇਂਡੂ ਸੁਸਾਇਟੀਆਂ, ਅਧਿਆਪਕਾਂ ਅਤੇ ਵਿਦਿਆਰਥੀਆਂ ਦੀ ਸ਼ਮੂਲੀਅਤ ਸਲਾਹੁਣ ਯੋਗ ਰਹੀ ਹੈ। ਫਰੀਦਕੋਟ ਦੀ ਲੈਂਡਸਕੇਪ ਦਾ ਸਭ ਤੋਂ ਖੂਬਸੂਰਤ ਪੱਖ ਇਸ ਰਿਆਸਤ ਦੀਆਂ ਦੋ ਵੱਡੀਆਂ ਬੀੜਾਂ ਹਨ। ਬੀੜ ਜਾਂ ਬੀਹੜ ਉਸ ਜ਼ਮੀਨ ਨੂੰ ਕਿਹਾ ਜਾਂਦਾ ਹੈ ਜਿੱਥੇ ਕਲਟੀਵੇਸ਼ਨ ਨਾ ਹੁੰਦੀ ਹੋਵੇ, ਰੁੱਖ ਬੂਟੇ ਅਤੇ ਝਾੜੀਆਂ ਆਪਣੇ ਆਪ ਉੱਗੀਆਂ ਹੋਣ, ਜਿੱਥੇ ਪਰਿੰਦੇ ਆਜ਼ਾਦੀ ਨਾਲ ਘੁੰਮਦੇ ਫਿਰਦੇ ਰਹਿਣ। ਇਹ ਦੋਵੇਂ ਬੀੜਾਂ ਕਈ ਕਿਲੋਮੀਟਰਾਂ ਦੇ ਘੇਰੇ ਵਿੱਚ ਫੈਲੀਆਂ ਹੋਈਆਂ ਹਨ। ਫਰੀਦਕੋਟ ਵਿੱਚ ਸਾਦਕ ਰੋਡ ਅਤੇ ਚਹਿਲ ਰੋਡ ਉੱਪਰ ਸਥਿਤ ਬੀੜਾਂ ਅਜੇ ਵੀ ਰਵਾਇਤੀ ਰੁੱਖਾਂ, ਬੂਟਿਆਂ ਅਤੇ ਪੰਛੀਆਂ ਦੀਆਂ ਅਨੇਕ ਪ੍ਰਜਾਤੀਆਂ ਨੂੰ ਸੰਭਾਲੀ ਬੈਠੀਆਂ ਹਨ। ਪੰਜਾਬ ਸਰਕਾਰ ਚਾਹੇ ਤਾਂ ਇਹਨਾਂ ਬੀੜਾਂ ਨੂੰ ਟੂਰਿਸਟ ਕੇਂਦਰਾਂ ਵੱਲੋਂ ਵਿਕਸਿਤ ਕਰਕੇ ਸੈਰ ਸਪਾਟਾ ਉਦਯੋਗ ਵਿੱਚ ਵਾਧਾ ਕਰ ਸਕਦੀ ਹੈ। ਚਹਿਲ ਰੋਡ ਵਾਲੀ ਬੀੜ ਦੇ ਇੱਕ ਸਿਰੇ 'ਤੇ ਬਾਬਾ ਕਾਲਾ ਮਹਿਰ ਦੀ ਜਗ੍ਹਾ ਵੀ ਹੈ। ਬਿਕਰਮੀ ਸੰਮਤ ਦੇ ਪਹਿਲੇ ਮਹੀਨੇ ਚੇਤਰ ਵਿੱਚ ਜਦੋਂ ਬਸੰਤ ਰੁੱਤ ਆਪਣੇ ਪੂਰੇ ਜੋਬਨ 'ਤੇ ਹੁੰਦੀ ਹੈ ਤਾਂ ਇੱਥੇ ਇੱਕ ਭਾਰੀ ਮੇਲਾ ਵੀ ਲੱਗਦਾ ਹੈ। ਇਸ ਤੋਂ ਵੀ ਵੱਡਾ ਅਤੇ ਅੰਤਰਰਾਸ਼ਟਰੀ ਮੇਲਾ ਅੱਸੂ ਦੇ ਮਹੀਨੇ ਬਾਬਾ ਫਰੀਦ ਜੀ ਦੇ ਆਗਮਨ ਦੀ ਖੁਸ਼ੀ ਵਿੱਚ ਲੱਗਦਾ ਹੈ। ਫਰੀਦਕੋਟ ਦੇ ਕਰੀਬ ਰਾਜਾ ਸਿਰਕਪ ਦਾ ਇੱਕ ਥੇ ਵੀ ਹੈ ਜਿਸ ਬਾਰੇ ਖੋਜ ਕਰਨ ਦੀ ਜ਼ਰੂਰਤ ਹੈ। ਸਿਰਕਪ ਦਾ ਸੰਬੰਧ ਰਾਜਾ ਰਸਾਲੂ ਨਾਲ ਦੱਸੀਦਾ ਹੈ। ਪੂੰਜੀਵਾਦੀ ਯੁੱਗ ਦੇ ਦਬਾਵਾਂ ਅਤੇ ਖਪਤਕਾਰੀ ਰੁਚੀਆਂ ਦੇ ਸਦਕਾ ਪੰਜਾਬ ਦੀ ਵਿਰਾਸਤੀ ਖੁਸ਼ਬੋ ਮੱਧਮ ਪੈਂਦੀ ਜਾ ਰਹੀ ਹੈ। ਘਰਾਂ ਦੇ ਨਾਮ ਉੱਪਰ ਅਸੀਂ ਸੀਮਿੰਟ ਕੰਕਰੀਟ ਦੇ ਕਿਲੇ ਉਸਾਰ ਲਏ ਹਨ। ਆਵਾਜਾਈ ਨੂੰ ਤੇਜ਼ ਗਤੀ ਪ੍ਰਦਾਨ ਕਰਨ ਲਈ ਸੜਕਾਂ ਚੌੜੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਇਹਨਾਂ ਦੇ ਨਾਲ ਨਾਲ ਉੱਗੇ ਸਫੈਦਿਆਂ, ਟਾਹਲੀਆਂ, ਕਿੱਕਰਾਂ ਅਤੇ ਫਲਾਈਆਂ ਨੂੰ ਕੱਟ ਵੱਢ ਕੇ ਉਜਾੜ ਦਿੱਤਾ ਗਿਆ ਹੈ। ਧਰਤੀ ਮਾਂ ਦਾ ਤਨ ਬਦਨ ਨੰਗਾ ਕਰਨ ਦੇ ਅਪਰਾਧੀ ਬਣ ਗਏ ਹਾਂ ਅਸੀਂ। ਸਾਨੂੰ ਇਤਿਹਾਸ ਕਿਵੇਂ ਬਖਸ਼ੇਗਾ? ਠੀਕ ਹੈ ਕਿ ਅਸੀਂ ਲੋਕ ਵਿਕਾਸ ਦੇ ਨਾਮ 'ਤੇ ਵਿਨਾਸ਼ ਕਰਨ ਦਾ ਗੁਨਾਹ ਕਰਦੇ ਰਹੇ ਹਾਂ, ਪਰ ਇਹ ਵੇਲਾ ਰੁਕਣ ਦਾ ਨਹੀਂ ਸਗੋਂ ਚੇਤਨ ਹੋਣ ਦਾ ਹੈ। ਫਰੀਦਕੋਟ ਦੇ ਆਸ ਪਾਸ ਪ੍ਰਕਿਰਤੀ ਅਜੇ ਵੀ ਆਪਣੇ ਪੂਰੇ ਜਾਹੋ ਜਲਾਲ ਵਿੱਚ ਖਿੜੀ ਹੋਈ ਹੈ। ਇੱਥੋਂ ਗੁਜ਼ਰਦੀਆਂ ਜੋੜੀਆਂ ਨਹਿਰਾਂ ਜੈਵਿਕ ਵਿਭਿੰਨਤਾ ਨੂੰ ਸੰਭਾਲੀ ਬੈਠੀਆਂ ਹਨ। ਪਾਣੀਆਂ ਵਿੱਚ ਕਈ ਕਿਸਮ ਦੇ ਜਲ ਜੀਵ ਅਤੇ ਕੰਢਿਆਂ ਉੱਪਰ ਰੁੱਖ, ਝਾੜੀਆਂ ਅਤੇ ਕਈ ਪ੍ਰਕਾਰ ਦੇ ਪਰਿੰਦੇ ਦੇਖੇ ਜਾ ਸਕਦੇ ਹਨ। ਨਵੇਂ ਕਿਲੇ ਅਤੇ ਬੀਲੇ ਵਾਲਾ ਦੇ ਛੱਪੜਾਂ ਵਿੱਚ
ਜਲ ਜੀਵ ਜੰਤੂ ਮੌਜੂਦ ਹਨ। ਮਚਾਕੀ ਮਲ ਸਿੰਘ ਤੋਂ ਫਿੱਡੇ ਕਲਾਂ ਵੱਲ ਜਾਂਦੇ ਸੜਕ ਮਾਰਗ ਉੱਪਰ ਅਜੇ ਵੀ ਕਈ ਰਵਾਇਤੀ ਰੁੱਖ ਬੂਟੇ ਮੌਜੂਦ ਹਨ। ਚੇਤ ਸਿੰਘ ਵਾਲਾ ਅਤੇ ਸੁੱਖਣ ਵਾਲਾ ਦੇ ਡਿੱਬਿਆਂ ਵਿੱਚ ਪੰਛੀਆਂ ਨੇ ਆਪਣੇ ਟਿਕਾਣੇ ਬਣਾ ਰੱਖੇ ਹਨ। ਫਰੀਦਕੋਟ ਦਾ ਛਾਉਣੀ ਖੇਤਰ ਕੁਦਰਤੀ ਰੁੱਖ ਬੂਟਿਆਂ ਦੀ ਇੱਕ ਬੜੀ ਸ਼ਾਨਦਾਰ ਝਾਕੀ ਦ੍ਰਿਸ਼ਟੀਗੋਚਰ ਕਰਦਾ ਹੈ। ਇੱਥੋਂ ਦਾ ਸਰਕਟ ਹਾਊਸ, ਸ਼ਾਹੀ ਸਮਾਧਾਂ, ਪੁਲਿਸ ਲਾਈਨ, ਕ੍ਰਿਸ਼ਨਾ ਫਾਰਮ, ਖੇਤੀਬਾੜੀ ਕੇਂਦਰ, ਸਾਧਕ ਰੋਡ, ਬਸਤੀ ਨਾਰਾਇਣਗੜ੍ਹ ਦਾ ਸੇਮ ਨਾਲਾ ਅਤੇ ਪੁਰਾਣੀ ਦਾਣਾ ਮੰਡੀ ਜੈਵਿਕ ਵਿਭਿੰਨਤਾ ਅਤੇ ਇਤਿਹਾਸ ਦੇ ਗੌਰਵ ਸਥਾਨ ਹਨ। ਪੁਰਾਣੀ ਦਾਣਾ ਮੰਡੀ ਤੋਂ ਪਰਜਾ ਮੰਡਲ ਲਹਿਰ ਦਾ ਬਿਗਲ ਫੂਕਿਆ ਗਿਆ ਸੀ। ਪੰਡਿਤ ਨਹਿਰੂ ਨੇ ਇਸੇ ਮੰਡੀ ਦੀ ਨਿੰਮ ਹੇਠ ਖੜ੍ਹੇ ਹੋ ਕੇ ਰਜਵਾੜਾ ਸ਼ਾਹੀ ਅਤੇ ਅੰਗਰੇਜ਼ ਹਕੂਮਤ ਨੂੰ ਵੰਗਾਰਿਆ ਸੀ। ਸ਼ਾਹੀ ਸਮਾਧਾਂ, ਰਾਜਮਹਿਲ ਅਤੇ ਪੁਰਾਣੀ ਜੇਲ੍ਹ ਵਿੱਚ ਅਜੇ ਵੀ ਪੌ ਫੁਟਾਲੇ ਸਮੇਂ ਮੋਰਾਂ ਦੀਆਂ ਕੂਕਾਂ ਸੁਣੀਆਂ ਜਾ ਸਕਦੀਆਂ ਹਨ। ਫਰੀਦਕੋਟ ਦੇ ਆਸ ਪਾਸ ਕਿੱਕਰਾਂ, ਨਸੂੜੇ, ਪੋਹੜ, ਪਿੱਪਲ ਅਤੇ ਨਿੰਮ ਵਰਗੇ ਰਵਾਇਤੀ ਰੁੱਖ ਸਾਡੇ ਆਲੇ ਦੁਆਲੇ ਨੂੰ ਸ਼ਿੰਗਾਰ ਰਹੇ ਹਨ। ਇਹ ਪ੍ਰਦੂਸ਼ਣ ਦੇ ਬਚਾਓ ਲਈ ਕੁਦਰਤੀ ਸੁਰੱਖਿਆ ਛਤਰੀਆਂ ਹਨ। ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਪਰਿੰਦਿਆਂ, ਚਰਿੰਦਿਆਂ, ਰੁੱਖਾਂ, ਬੂਟਿਆਂ ਅਤੇ ਜਲ ਜੀਵਾਂ ਤੋਂ ਵੱਖ ਹੋ ਕੇ ਅਸੀਂ ਨਿਆਸਰੇ ਅਤੇ ਤਨਹਾ ਹੋ ਜਾਵਾਂਗੇ। ਸਾਡੀ ਬੇਰੁਖੀ ਦੇ ਕਾਰਨ ਕੂੰਜਾਂ, ਗਰੜ, ਘੋਗੜ, ਕਾਂ, ਘੁੱਗੀਆਂ, ਗਟਾਰਾਂ, ਚੱਕੀ ਰਾਹੇ, ਚੰਡੋਲ, ਟਟੀਰੀ ਅਤੇ ਤਿੱਤਰ ਬਟੇਰ ਵਰਗੇ ਪੰਛੀ ਪੰਜਾਬ ਦੀਆਂ ਫਿਜ਼ਾਵਾਂ ਤੋਂ ਅਲੋਪ ਹੁੰਦੇ ਜਾ ਰਹੇ ਹਨ। ਗਿੱਦੜ, ਰੋੜ ਅਤੇ ਲੂੰਬੜ ਵਰਗੇ ਜਾਨਵਰ ਵੀ ਨਹੀਂ ਰਹੇ। ਹੋਰ ਤਾਂ ਹੋਰ, ਚਿੜੀਆਂ ਅਤੇ ਕਾਂ ਕਬੂਤਰ ਵੀ ਕਿਤੇ ਕਿਤੇ ਹੀ ਨਜ਼ਰ ਆਉਂਦੇ ਹਨ। ਜੀਵ ਜੰਤੂਆਂ ਅਤੇ ਫਸਲ ਬਾੜੀਆਂ ਦੀ ਵਿਭਿੰਨਤਾ ਸਮੇਂ ਦੀ ਲੋੜ ਹੈ। ਇਹ ਮਨੁੱਖਤਾ ਦੀ ਪ੍ਰਾਣ ਸੰਗਲੀ ਹੈ। ਜੇ ਮਨੁੱਖਤਾ ਨੇ ਰਿਸ਼ਟ ਪੁਸ਼ਟ ਰਹਿਣਾ ਹੈ, ਉਦਾਸੀ, ਤਨਹਾਈ ਅਤੇ ਡਿਪਰੈਸ਼ਨ ਤੋਂ ਬਚਣਾ ਹੈ, ਤਾਂ ਉਸ ਨੂੰ ਪ੍ਰਕਿਰਤੀ ਅਤੇ ਜੀਵ ਜੰਤੂਆਂ ਦੀ ਇੱਕ ਕੜੀ ਬਣ ਕੇ ਰਹਿਣਾ ਹੋਵੇਗਾ। ਮਨੁੱਖਤਾ ਦਾ ਭਵਿੱਖ ਬਾਇਓਡਾਇਵਰਸਿਟੀ ਵਿੱਚ ਹੀ ਛਿਪਿਆ ਹੋਇਆ ਹੈ। ਅੱਜ ਤੋਂ 9 ਸਦੀਆਂ ਪਹਿਲਾਂ ਸੂਫੀ ਦਰਵੇਸ਼ ਸ਼ੇਖ ਫਰੀਦ ਜੀ ਨੇ ਸਾਨੂੰ ਸਭ ਨੂੰ ਸਾਵਧਾਨ ਕੀਤਾ ਸੀ ਕਿ ਮਨੁੱਖ ਨੂੰ ਆਪਣੇ ਫਰਜ਼ ਭੁੱਲਣੇ ਨਹੀਂ ਚਾਹੀਦੇ। ਜੀਵਨ ਫਰਜ਼ਾਂ ਦੀ ਇੱਕ ਅਟੁੱਟ ਲੜੀ ਦਾ ਨਾਮ ਹੈ।